ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਡੇਲੀ ਕੋਈ ਨਾ ਕੋਈ ਰੈਸਿਪੀ ਬਣਾਉਂਦੇ ਹਾਂ। ਰੈਸਿਪੀ ਬਣਾਉਣ 'ਚ ਤਾਂ ਬਹੁਤ ਮਜ਼ਾ ਆਉਂਦਾ ਐਂਡ ਈਜ਼ੀ ਵੀ ਹੁੰਦੀ ਹੈ, ਲੇਕਿਨ ਰੈਸਿਪੀ ਤੋਂ ਬਾਅਦ ਜੋ ਖਲਾਰਾ ਪੈਂਦਾ ਹੈ ਉਹ ਮੈਨੂੰ ਬਿਲਕੁਲ ਅੱਛਾ ਨਹੀਂ ਲੱਗਦਾ। ਸੋ ਚਲੋ ਅੱਜ ਅਸੀਂ ਇਕੱਠੇ ਸਾਫ਼ ਸਫਾਈ ਕਰਨੇ ਆ। ਥੈਂਕ ਗੋਡ ਮੇਰੇ ਕੋਲ ਅਰਬਨ ਵਾਈਪ ਦਾ ਆ ਕਿਚਨ ਕਲੀਨਰ ਹੈ। ਇਹਦੇ ਨਾਲ ਕਿਚਨ ਮਿੰਟਾਂ ਦੇ ਵਿੱਚ ਸਾਫ਼ ਹੋ ਜਾਂਦਾ ਹੈ ਐਂਡ ਇਹਨੂੰ ਯੂਜ਼ ਕਰਨਾ ਤੇ ਬਹੁਤ ਈਜ਼ੀ ਹੈ। ਇਹਨੂੰ ਕਿਸੇ ਗੰਦੇ ਪ੍ਰੋਡਕਟ ਦੇ ਉੱਤੇ ਸਪਰੇ ਕਰਨਾ ਹੈ, 30 ਸੈਕਿੰਡ ਵੇਟ ਕਰਨ ਤੋਂ ਬਾਅਦ ਡਰਾਈ ਕਲੋਥ ਦੇ ਨਾਲ ਵਾਈਪ ਕਰ ਲੈਣਾ ਹੈ। ਤੁਸੀਂ ਵੇਖ ਹੀ ਸਕਦੇ ਹੋ ਸਾਡਾ ਸਟੋਵ ਕਿਵੇਂ ਚਮਕ ਗਿਆ। ਆਹ ਕਲੀਨਰ ਇੰਨਾ ਬੈਨੀਫੀਸ਼ੀਅਲ ਹੈ ਕਿਉਂਕਿ ਅਸੀਂ ਇਹਦੇ ਨਾਲ ਸਾਡੀ ਟਾਇਲ, ਚਿਮਨੀ, ਸਟੋਵ, ਫ੍ਰਿਜ, ਮਿਕਸਰ ਐਵਰੀਥਿੰਗ ਸਾਫ਼ ਕਰ ਸਕਦੇ ਹਾਂ, ਉਹ ਵੀ ਬਿਨਾਂ ਕਿਸੇ ਹੈਸਲ ਤੋਂ। ਮੈਂ ਤਾਂ ਇਹਦੇ ਨਾਲ ਕਿਚਨ ਦਾ ਕੋਨਾ ਕਲੀਨ ਕਰਤਾ। ਕਿਚਨ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਉਹਨਾਂ ਹੋਰ ਅਪਲਾਈਂਸਿਸ ਨੂੰ ਵੀ ਸਾਫ਼ ਕਰਦਾ। ਸੋ ਸਭ ਤੋਂ ਪਹਿਲਾਂ ਮੰਮਾ ਦੀ ਮਸ਼ੀਨ ਕਲੀਨ ਕੀਤੀ, ਫਿਰ ਆਪਣਾ ਲੈਪਟਾਪ ਵੀ ਸਾਫ਼ ਕਰ ਲਿਆ ਐਂਡ ਲਾਸਟਲੀ ਮਿਰਰ ਐਂਡ ਵਾਸ਼ ਬੇਸਿਨ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਿਆ। ਸੋ ਅਗਰ ਤੁਹਾਨੂੰ ਵੀ ਅਰਬਨ ਵਾਈਪ ਦਾ ਕਿਚਨ ਕਲੀਨਰ ਚਾਹੀਦਾ ਹੈ, ਫਟਾਫਟ ਕਮੈਂਟ ਦੇ ਵਿੱਚ ਲਿਖੋ ਲਿੰਕ, ਕਿਉਂਕਿ ਹੁਣ ਚੱਲਦਾ ਪਿਆ ਐਮਾਜ਼ੋਨ 'ਤੇ ਗ੍ਰੇਟ ਇੰਡੀਅਨ ਫੈਸਟੀਵਲ ਸੇਲ। ਬਾਏ ਐਂਡ ਟੇਕ ਕੇਅਰ।